ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਓ ਅੱਜ ਆਪਾਂ ਨਵਾਂ ਡਿਜ਼ਾਈਨ ਬਣਾਉਣਾ ਸਿੱਖਦੇ ਹਾਂ। ਅੱਜ ਮੈਂ ਤੁਹਾਨੂੰ ਦੋ ਸਲਾਈਆਂ ਨਾਲ ਜਿਹੜਾ ਵੀ ਗਲਾ ਵਾ ਇਹ ਕਿਸ ਤਰ੍ਹਾਂ ਬਣਾਈਦਾ ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ। ਚਾਰ ਸਲਾਈਆਂ ਨਾਲ ਗਲਾ ਤੇ ਆਪਾਂ ਸਾਰੇ ਬਣਾ ਲੈਂਦੇ ਆ। ਅੱਜ ਮੈਂ ਤੁਹਾਨੂੰ ਦੋ ਸਲਾਈਆਂ ਨਾਲ ਗਲਾ ਜਿਹੜਾ ਬਣਾਉਣਾ ਦੱਸਦੀ ਹਾਂ। ਜਦੋਂ ਆਪਾਂ ਚਾਰ ਸਲਾਈਆਂ ਨਾਲ ਗਲਾ ਬਣਾਉਣੇ ਆ ਉਦੋਂ ਆਪਾਂ ਦੋਨੇ ਮੋਢੇ ਸੀ ਲੈਣੇ ਆ, ਫਿਰ ਆਪਾਂ ਗਲਾ ਬਣਾਉਣਾ ਸ਼ੁਰੂ ਕਰਦੇ। ਹੁਣ ਆਪਾਂ ਦੋ ਸਲਾਈਆਂ ਨਾਲ ਜਿਹੜਾ ਗਲਾ ਬਣਾਉਣਾ ਵਾ ਇਹਦੇ ਵਾਸਤੇ ਆਪਾਂ ਇੱਕ ਮੋਢਾ ਪਹਿਲਾਂ ਸੀ ਲਿਆ ਵਾ, ਬੈਕ ਸਾਈਡ ਦੇ ਨਾਲ ਅਗਲਾ ਇੱਕ ਫਰੰਟ ਪੇਜ ਜਿਹੜਾ ਜੋੜ ਲਿਆ ਵਾ, ਇਹਨੂੰ ਆਪਾਂ ਨਹੀਂ ਜੋੜਿਆ। ਇਧਰਲੇ ਪਾਸੇ ਹੁਣ ਮੈਂ ਤੁਹਾਨੂੰ ਫੰਦੇ ਚੁੱਕਣੇ ਸ਼ੁਰੂ ਕਰੂੰਗੀ। ਜਿਹੜਾ ਆਪਾਂ ਫੁੱਲ ਸਾਈਜ਼ ਦਾ ਫੁੱਲ ਨਾਪ ਦਾ ਸਵੈਟਰ ਬਣਾਉਣੇ ਆ ਉਹਦੇ ਆਪਾਂ ਹਮੇਸ਼ਾ 35-70 ਫੰਦੇ ਜਿਹੜੇ ਇੱਕ ਸਾਈਡ ਦੇ ਇਧਰੋਂ ਆਪਾਂ ਚੁੱਕਦੇ ਆ। ਇਹ ਆਪਣਾ ਛੋਟਾ ਵਾ, ਇਹ 7 ਤੋਂ 8-9 ਸਾਲ ਦੇ ਬੱਚੇ ਦਾ ਸਵੈਟਰ ਆ। ਇਹਦੇ ਆਪਾਂ ਜਿਹੜੇ ਆ ਇਹਦੇ ਚੁੱਕਾਂਗੇ 54-55 ਫੰਦੇ ਜਿਹੜੇ ਇੱਕ ਸਾਈਡ ਦੇ ਚੁੱਕਾਂਗੇ। ਹੁਣ ਮੈਂ ਤੁਹਾਨੂੰ ਚੁੱਕਣੇ ਦੱਸਦੀ ਹਾਂ ਕਿ ਆਪਾਂ ਫੰਦੇ ਕਿਸ ਤਰ੍ਹਾਂ ਚੁੱਕਾਂਗੇ। ਆ ਵੇਖੋ, ਇਹ ਨਾ ਹੀ ਆਪਾਂ ਬਹੁਤ ਜ਼ਿਆਦਾ ਸੰਘਣੇ ਚੁੱਕਣੇ, ਇਹਦੇ ਨਾ ਹੀ ਜ਼ਿਆਦਾ ਵਿਰਲੇ ਚੁੱਕਣੇ ਆ, ਬਿਲਕੁਲ ਨੋਰਮਲ ਫੰਦੇ ਚੁੱਕਣੇ ਆ। ਜੇ ਆਪਾਂ ਜ਼ਿਆਦਾ ਸੰਘਣੇ ਚੁੱਕਾਂਗੇ ਤਾਂ ਵੀ ਆਪਣਾ ਜਿਹੜਾ ਗਲੇ ਦੇ ਵਿੱਚ ਨਾ ਭੁੰਗ ਜਿਹਾ ਪਊਗਾ, ਫਿਰ ਉਹ ਵੀ ਵਧੀਆ ਨਹੀਂ ਲੱਗਦਾ। ਇਹਨੂੰ ਬੜਾ ਆਰਾਮ ਨਾਲ ਆ ਫੰਦਿਆਂ ਨੂੰ ਆਪਾਂ ਇਸ ਤਰ੍ਹਾਂ ਇੱਕ ਇੱਕ ਕਰਕੇ ਚੁੱਕਦੇ ਜਾਵਾਂਗੇ। ਆ ਵੇਖੋ, ਇਹਦੇ ਮੈਂ 55-56 ਫੰਦੇ ਜਿੰਨੇ ਮੇਰੇ ਆਰਾਮ ਨਾਲ ਫੰਦੇ ਚੁੱਕੇ ਗਏ, ਅੰਦਾਜ਼ਾ ਮੈਂ ਇੰਨੇ ਫੰਦੇ ਜਿਹੜੇ ਚੁੱਕ ਕੇ ਇਹਦੇ ਤਿਆਰ ਕਰੂੰਗੀ। ਇੱਥੋਂ ਤੱਕ ਇੱਕ ਸਾਈਡ ਦੇ ਜਿਹੜੇ ਆ ਹੁਣ ਮੈਂ ਚੁੱਕ ਕੇ ਫਿਰ ਤੁਹਾਨੂੰ ਮੈਂ ਦਿਖਾਉਣੀ ਮੇਰੇ ਕਿੰਨੇ ਫੰਦੇ ਚੁੱਕੇ ਜਾਂਦੇ ਆ। ਆ ਜਿਹੜੇ ਮੇਰੇ 28 ਜੋੜ ਚੁੱਕੇ ਗਏ, ਇੱਥੋਂ 28 ਜੋੜ ਹੀ ਹੁਣ ਮੈਂ ਇਧਰਲੀ ਸਾਈਡ ਤੋਂ ਚੁੱਕੂੰਗੀ। ਆ ਜਿਹੜਾ ਆਪਣਾ ਸੈਂਟਰ ਦਾ ਫੰਦਾ ਹੈ ਇਹਨੂੰ ਆਪਾਂ ਇਸ ਤਰੀਕੇ ਹੀ ਇਹਨੂੰ ਮੈਂ ਬੰਨਿਆ ਹੋਇਆ ਵੱਖਰੇ, ਇਹਦੇ ਵਿੱਚ ਇਹਨੂੰ ਮੈਂ ਇਦਾਂ ਹੀ ਅਜੇ ਸਿਲਾਈ ਤੇ ਪਾ ਲੂੰਗੀ। ਹੁਣ ਜਿੰਨੇ ਮੇਰੇ 28 ਜੋੜ ਮੇਰੇ ਇਧਰੋਂ ਚੁੱਕੇ ਗਏ 28 ਜੋੜ ਹੀ ਮੈਂ ਇਧਰਲੀ ਸਾਈਡ ਤੋਂ ਚੁੱਕੂੰਗੀ। ਛਪਿੰਜਾ ਫੰਦੇ ਆ ਵੇਖੋ, ਆ ਮੇਰੇ ਆ ਬਿਲਕੁਲ ਬਰਾਬਰ ਫੰਦੇ ਚੁੱਕੇ ਗਏ, ਕੋਈ ਇਹਦੇ ਵਿੱਚ ਹੈ ਨਹੀਂ ਆ ਸੰਘਣੇ ਜਾਂ ਖੁੱਲੇ ਕਿਤੋਂ ਸੰਘਣੇ ਜਾਂ ਕਿਤੋਂ ਖੁੱਲੇ, ਇਸ ਤਰ੍ਹਾਂ ਨਹੀਂ ਚੁੱਕੇ ਗਏ, ਬਿਲਕੁਲ ਐ ਬਰਾਬਰ ਦੇ ਫੰਦੇ ਚੁੱਕੇ ਗਏ। ਇੰਨੇ ਹੀ ਹੁਣ 28 ਜੋੜ ਮੈਂ ਇਧਰੋਂ ਇੱਥੋਂ ਤੱਕ ਮੋਢੇ ਤੱਕ ਚੁੱਕ ਕੇ ਕੰਪਲੀਟ ਕਰਦੀ ਆ। ਇਧਰੋਂ ਵੀ ਮੇਰੇ ਜਿਹੜੇ 28 ਜੋੜ 56 ਫੰਦੇ ਮੈਂ ਚੁੱਕ ਕੇ ਕੰਪਲੀਟ ਕਰ ਲਏ ਆ। ਹੁਣ ਆ ਜਿਹੜੇ ਬੈਕ ਸਾਈਡ ਦੇ ਫੰਦੇ ਇਹ ਵੀ ਮੈਂ ਇਹਨਾਂ ਦੇ ਨਾਲ ਲਾਉਂਗੀ। ਵੇਖੋ, दस जोड़ मैं मोढे ते रखे है वो मैं इधर छड्ड लूँगी, बाकी सारे फंदे मैं गले वाले पासे रला लूँगी। एक दो तीन चार 5 6 7 8 9 10 आ देखो। ਹੁਣ ਆ ਜਿੰਨੇ ਫੰਦੇ ਆ ਮੇਰੇ ਇਹਨਾਂ ਸਾਰੇ ਫੰਦਿਆਂ ਦਾ ਮੈਂ ਗਲਾ ਬਣਾਉਂਗੀ। ਆ ਜਿਹੜੇ ਇਹ ਮੋਢੇ ਦੇ ਇਹ ਆਪਾਂ ਦੂਜੇ ਮੋਢੇ ਨਾਲ ਜਦੋਂ ਸੀਵਾਂਗੇ ਉਦੋਂ ਆਪਣਾ ਇਹ ਫੰਦੇ ਉਧਰ ਆਉਣਗੇ। ਹੁਣ ਮੈਂ ਤੇ ਇੱਕ ਸਿੱਧਾ ਇੱਕ ਉਲਟਾ ਬਾਰਡਰ ਬਣਾਉਂਦੀ ਜਾਊਂਗੀ। ਤੁਸੀਂ ਇੱਥੇ ਵੱਖਰੀ ਸਿਲਾਈ ਵੀ ਲਾ ਸਕਦੇ ਹੋ, ਮੈਂ ਵੈਸੇ ਉਹੀ ਸਿਲਾਈ ਲਾ ਲਈ ਆ। ਇਸ ਤਰ੍ਹਾਂ ਹੁਣ ਮੈਂ ਬਾਰਡਰ ਹੁੰਦੀ ਜਾਊਂਗੀ।
ਸੈਂਟਰ ਵਾਲੇ ਫੰਦੇ ਤੱਕ ਆਪਾਂ ਇਸੇ ਤਰ੍ਹਾਂ ਹੀ ਫੰਦੇ ਜਿਹੜੇ ਇੱਕ ਸਿੱਧਾ ਇੱਕ ਉਲਟਾ ਬਣਾਉਂਦੇ ਜਾਵਾਂਗੇ। ਫਿਰ ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਆ ਵੇਖੋ ਆਪਣਾ ਸੈਂਟਰ ਦਾ ਫੰਦਾ ਆ ਗਿਆ ਵਾ। ਸੈਂਟਰ ਦਾ ਇੱਕ ਫੰਦਾ ਲਵਾਂਗੇ ਆਪਾਂ ਤੇ ਇੱਕ ਅਗਲਾ ਲਵਾਂਗੇ, ਇੱਕ ਪਿਛਲਾ। ਇਹਨਾਂ ਤਿੰਨ ਫੰਦਿਆਂ ਦਾ ਆਪਾਂ ਇੱਕ ਫੰਦਾ ਬਣਾਵਾਂਗੇ। ਹੁਣ ਆ ਫੰਦਾ ਮੇਰਾ ਉਲਟਾ ਹੀ, ਇਹਨੂੰ ਸੈਂਟਰ ਵਾਲੇ ਫੰਦੇ ਨੂੰ ਆਪਾਂ ਅੱਗੇ ਲੈ ਆਵਾਂਗੇ ਇਸ ਤਰ੍ਹਾਂ। ਇਹ ਮੈਂ ਨਿਸ਼ਾਨੀ ਲਾਈ ਹੈ ਕਿ ਆਪਣੀ ਇਹ ਅੱਗੇ ਪਿੱਛੇ ਨਾ ਫੰਦਾ ਹੋ ਜੇ। ਇਹ ਤਿੰਨ ਫੰਦਿਆਂ ਦਾ ਆਪਾਂ ਇਸ ਤਰ੍ਹਾਂ ਇੱਕ ਫੰਦਾ ਕਰ ਦਾਂਗੇ। ਆਪਾਂ ਜਿਹੜੀ ਨਿਸ਼ਾਨੀ ਲਾਈ ਹੈ ਆਪਾਂ ਬਾਅਦ ਚੋਂ ਜੇ ਖੋਲਾਂਗੇ। ਦੇਖੋ ਹੁਣ ਆਪਣਾ ਇੱਧਰ ਉਲਟਾ ਫੰਦਾ ਹੀ, ਇੱਥੇ ਵੀ ਹੁਣ ਆਪਾਂ ਉਲਟਾ ਹੀ ਉਣਾਂਗੇ ਇਹਦੇ ਨਾਲ ਇੰਝ ਅੱਗੇ, ਫਿਰ ਸਿੱਧਾ ਉਲਟਾ। ਇਸ ਤਰ੍ਹਾਂ ਮੈਂ ਪੂਰੀ ਸਿਲਾਈ ਇੱਥੋਂ ਤੱਕ ਫਿਰ ਕੰਪਲੀਟ ਕਰਦੀ ਹਾਂ। ਹੁਣ ਆਪਾਂ ਵੇਖੋ ਸਿੱਧੀ ਸਿਲਾਈ ਤੇ ਆ ਗਏ। ਇਧਰੋਂ ਵੀ ਹੁਣ ਮੈਂ ਬਾਰਡਰ ਬਣਾਉਂਦੀ ਜਾਊਂਗੀ, ਇੱਕ ਸਿੱਧਾ ਇੱਕ ਉਲਟਾ, ਇੱਥੇ ਸੈਂਟਰ ਤੱਕ ਆਣ ਕੇ ਫਿਰ ਮੈਂ ਵਿਖਾਉਣੀ ਤੁਹਾਨੂੰ। ਆਪਾਂ ਨਾ ਸੈਂਟਰ ਦੇ ਫੰਦੇ ਦੇ ਲਾਗੇ ਆ ਗਏ ਆ। ਵੇਖੋ ਆ ਆਪਣਾ ਫਿਰ ਸੈਂਟਰ ਵਾਲਾ ਫੰਦਾ ਵਾ। ਆ ਇਹਨੂੰ ਹਜੇ ਮੈਂ ਧਾਗਾ ਨਹੀਂ ਇਸੇ ਕਰਕੇ ਖੋਲਿਆ ਕਿ ਆਪਣੀ ਨਿਸ਼ਾਨੀ ਲੱਗੀ ਰਵੇ। ਇਹਨੂੰ ਹੁਣ ਆਪਾਂ ਫਿਰ ਤਿੰਨ ਫੰਦਿਆਂ ਦਾ ਇੱਕ ਕਰਨਾ ਵਾ। ਅਗਲਾ ਫੰਦਾ ਆਪਾਂ ਪਿੱਛੇ ਲੈ ਆਂਦਾ, ਇਹਨੂੰ ਸੈਂਟਰ ਵਾਲੇ ਨੂੰ ਅੱਗੇ ਲੈ ਆਂਦਾ, ਇੱਕ ਆਪਾਂ ਪਿਛਲਾ ਫੰਦਾ ਲੈ ਲਿਆ ਨਾਲ, ਤਿੰਨਾਂ ਦਾ ਇੱਕ ਕਰ ਦਾਂਗੇ। ਇਹ ਆਪਾਂ ਹਰ ਉਲਟੀ ਸਿਲਾਈ ਤੇ ਵੀ ਇੱਥੇ ਤਿੰਨ ਫੰਦਿਆਂ ਦਾ ਇੱਕ ਕਰਾਂਗੇ ਤੇ ਸਿੱਧੀ ਸਿਲਾਈ ਤੇ ਵੀ ਆਪਾਂ ਤਿੰਨ ਫੰਦਿਆਂ ਦਾ ਇੱਕ ਕਰਾਂਗੇ। ਦੇਖੋ ਇਸ ਤਰੀਕੇ। ਹੁਣ ਆਪਣੇ ਆਪ ਆ ਨਿਸ਼ਾਨੀ ਜੀ ਆਪਾਂ ਭਾਵੇਂ ਖੋਲ ਵੀ ਸਕਦੇ ਹਾਂ, ਬਾਅਦ ਚੋਂ ਖੋਲ ਦਾਂਗੇ। ਆ ਸਿੱਧੀ ਫਲੀ ਆਪਣੀ ਬਣਦੀ ਇੱਥੋਂ ਬਣਨੀ ਸ਼ੁਰੂ ਹੋ ਜਾਣੀ ਹੈ। ਹੁਣ ਉਲਟੀ ਸਿਲਾਈ ਤੇ ਆਣ ਕੇ ਇੱਥੋਂ ਤੱਕ ਆਣ ਕੇ ਮੈਂ ਫਿਰ ਇੱਕ ਫੰਦਾ ਘਟਾਉਂਗੀ, ਉਦੋਂ ਮੈਂ ਫਿਰ ਤੁਹਾਨੂੰ ਦਿਖਾਉਣੀ ਆ। ਹੁਣ ਫਿਰ ਆ ਵੇਖੋ ਮੈਂ ਉਲਟੇ ਪਾਸਿਓਂ ਸਿਲਾਈ ਚੜਾ ਕੇ ਫਿਰ ਉੱਥੋਂ ਤੱਕ ਆ ਗਈ ਆ। ਆਪਣਾ ਆ ਵੇਖੋ ਆ ਆਪਣਾ ਹੈਗਾ ਫਲੀ ਵਾਲਾ ਫੰਦਾ ਸੈਂਟਰ ਦਾ। ਇਹਨੂੰ ਹੁਣ ਆਪਾਂ ਅੱਗੇ ਕਰਾਂਗੇ, ਇਹ ਫੰਦੇ ਨੂੰ ਪਿੱਛੇ ਲੈ ਜਾਾਂਗੇ ਤੇ ਇਹਨਾਂ ਤਿੰਨ ਫੰਦਿਆਂ ਦਾ ਆਪਾਂ ਇੱਕ ਕਰ ਦਾਂਗੇ। ਇਹ ਆਪਾਂ ਉਲਟੀ ਸਿਲਾਈ ਤੇ ਵੀ ਇੱਥੇ ਤਿੰਨ ਫੰਦਿਆਂ ਦਾ ਇੱਕ ਕਰਨਾ ਵਾ, ਸਿੱਧੀ ਸਿਲਾਈ ਤੇ ਵੀ ਇਸ ਤਰ੍ਹਾਂ ਤਿੰਨ ਫੰਦਿਆਂ ਦਾ ਇੱਕ ਕਰਨਾ, ਤਾਂ ਕਿ ਆਪਣੀ ਆ ਜਿਹੜੀ ਫਲੀ ਇੱਕ ਬਰਾਬਰ ਬਣਦੀ ਜਾਵੇ। ਇਹ ਮੈਂ 5 ਸਿਲਾਈਆਂ ਇਸ ਤਰੀਕੇ ਚੜਾ ਕੇ ਇਸ ਤੋਂ ਅੱਗੇ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੀ ਕਰਨਾ ਵਾ। ਆ ਮੈਂ ਤੀਸਰੀ ਸਿਲਾਈ ਤੇ ਆ, 2 ਸਿਲਾਈਆਂ ਹੋਰ ਚੜਾ ਕੇ ਫਿਰ ਦੱਸਦੀ ਹਾਂ। ਆ ਵੇਖੋ ਆ ਮੈਂ 5 ਸਿਲਾਈਆਂ ਚੜਾ ਲਈਆਂ। ਇਹ ਮੈਂ 8 ਸਿਲਾਈਆਂ ਦੇ ਵਿੱਚ ਜਿਹੜਾ ਵਾ ਗਲਾ ਕੰਪਲੀਟ ਕਰ ਦੂੰਗੀ। ਜਿਹੜਾ ਵੱਡੇ ਫੁੱਲ ਸਵੈਟਰ ਦਾ ਗਲਾ ਹੁੰਦਾ ਵਾ ਉਹ ਆਪਾਂ 10 ਸਿਲਾਈਆਂ ਦੇ ਵਿੱਚ ਕੰਪਲੀਟ ਕਰਦੇ ਹਾਂ, ਤੇ ਇਹ ਛੋਟਾ ਸਵੈਟਰ ਇਹ ਮੈਂ 8 ਸਿਲਾਈਆਂ ਦੇ ਵਿੱਚ ਕੰਪਲੀਟ ਕਰ ਦੂੰਗੀ। ਹੁਣ ਆ 5 ਸਿਲਾਈਆਂ ਮੇਰੀਆਂ ਚੜ ਗਈਆਂ। ਹੁਣ ਮੈਂ 6ਵੀਂ ਸਿਲਾਈ ਤੇ ਆ। 6ਵੀਂ ਸਿਲਾਈ ਆਪਾਂ ਕਿਸ ਤਰ੍ਹਾਂ ਚੜਾਵਾਂਗੇ? ਉਲਟਾ ਫੰਦਾ ਜਿਹੜਾ ਉਣੀ ਜਾਵਾਂਗੇ, ਪਿੱਛੇ ਧਾਗਾ ਕਰਕੇ ਜਿਹੜਾ ਸਿੱਧਾ ਫੰਦਾ ਵੇਖੋ ਫਲੀ ਦਿਖਦੀ ਪਈ ਹੈ, ਇਹਨੂੰ ਆਪਾਂ ਖਾਲੀ ਉਤਾਰ ਲਾਂਗੇ। ਫਿਰ ਅੱਗੇ ਧਾਗਾ ਕਰਕੇ ਉਲਟਾ ਫੰਦਾ ਉਣ ਲਿਆ, ਸਿੱਧਾ ਫੰਦਾ ਖਾਲੀ ਉਤਾਰ ਲਿਆ। 6ਵੀਂ 7ਵੀਂ ਸਿਲਾਈ ਆਪਾਂ ਇਸ ਤਰੀਕੇ ਚੜਾਵਾਂਗੇ। ਵੱਡੇ ਸਵੈਟਰ ਦੇ ਵਿੱਚ ਆਪਾਂ 8ਵੀਂ 9ਵੀਂ ਸਿਲਾਈ ਇਸ ਤਰੀਕੇ ਚੜਾਵਾਂਗੇ। 7 ਸਿਲਾਈਆਂ ਤੱਕ ਆਪਾਂ ਇੱਦਾਂ ਜਿਵੇਂ ਮੈਂ ਉਣ ਲਿਆ ਇੱਦਾਂ ਉਣਾਂਗੇ, ਤੇ ਜਿਹੜੀ 8ਵੀਂ 9ਵੀਂ ਸਿਲਾਈ ਉਹ ਆਪਾਂ ਇਸ ਤਰੀਕੇ ਚੜਾਵਾਂਗੇ। 10ਵੀਂ ਸਿਲਾਈ ਤੇ ਫਿਰ ਆਪਾਂ ਬੰਦ ਕਰ ਦਾਂਗੇ। ਉਲਟਾ ਫੰਦਾ ਮੈਂ ਉਣੀ ਜਾਣ ਡਈ, ਸਿੱਧਾ ਫੰਦਾ ਮੈਂ ਖਾਲੀ ਉਤਾਰੀ ਜਾਨੀ ਆ। ਫਿਰ ਉਲਟਾ ਫੰਦਾ ਮੈਂ ਖਾਲੀ ਉਤਾਰਿਆ ਵਾ, ਸਿੱਧਾ ਫੰਦਾ ਖਾਲੀ ਉਤਾਰਿਆ, ਉਲਟਾ ਫੰਦਾ ਮੈਂ ਉਣ ਲਿਆ ਹੈ। ਪਰ ਇਹਨਾਂ 2 ਸਿਲਾਈਆਂ ਦੇ ਵਿੱਚ ਵੀ ਆਪਾਂ ਜਿਹੜੀ ਉਹ ਫਲੀ ਬਣਾਉਨੇ ਆ 3 ਦਾ 1 ਕਰਦੇ, ਉਹ ਆਪਾਂ ਕਰਨਾ ਹੀ ਕਰਨਾ ਵਾ। ਉਹ ਵੀ ਮੈਂ ਤੁਹਾਨੂੰ ਆ ਵੇਖੋ ਤੁਹਾਨੂੰ ਦੱਸਦੀ ਹਾਂ ਆਪਾਂ ਉਹ ਕਿਸ ਤਰੀਕੇ ਕਰਾਂਗੇ।
ਆ ਵੇਖੋ ਇੱਥੇ ਫਲੀ ਆਉਣ ਹੀ ਵਾਲੀ ਹੁਣ ਆਪਣੀ। ਆ ਵੇਖੋ ਆਪਣੀ ਆ ਜਿਹੜਾ ਸੈਂਟਰ ਦਾ ਫੰਦਾ ਜਾਣ ਡਿਆ ਵਾ, ਹੁਣ ਆਪਾਂ ਉਲਟਾ ਫੰਦਾ ਉਣਿਆ ਵਾ, ਹੁਣ ਆਪਣਾ ਸਿੱਧਾ ਫੰਦਾ ਇਹਨੂੰ ਖਾਲੀ ਨਹੀਂ ਉਤਾਰਾਂਗੇ। ਆ ਫਲੀ ਵਾਲਾ ਫੰਦਾ ਅੱਗੇ ਕਰਕੇ ਇਹਨਾਂ ਤਿੰਨ ਦਾ ਆਪਾਂ ਇੱਕ ਕਰ ਦਾਂਗੇ ਇਸ ਤਰੀਕੇ। ਇੱਕ ਪਿਛਲਾ ਫੰਦਾ ਲਿਆ, ਦੋ ਫੰਦੇ ਆ, ਤਿੰਨ ਫੰਦਿਆਂ ਦਾ ਆਪਾਂ ਇੱਕ ਫੰਦਾ ਕਰਤਾ। ਹੁਣ ਫੇਰ ਅੱਗੇ ਪੂਰੀ ਸਿਲਾਈ ਇਸ ਤਰੀਕੇ ਬਣਾਵਾਂਗੇ। ਉਲਟਾ ਫੰਦਾ ਉਣ ਲਿਆ, ਸਿੱਧਾ ਫੰਦਾ ਖਾਲੀ ਉਤਾਰ ਲਿਆ। ਹੁਣ ਆ ਮੈਂ 7ਵੀਂ ਸਿਲਾਈ ਤੇ ਆ ਗਈ। ਆ ਵੇਖੋ ਆ ਮੈਂ ਸਾਰੀ ਸਿਲਾਈ ਇਸ ਤਰੀਕੇ ਬਣਾ ਲਈ। ਹੁਣ 7ਵੀਂ ਸਿਲਾਈ ਆਪਾਂ ਕਿਵੇਂ ਕਰਾਂਗੇ? ਫਿਰ ਉਸੇ ਤਰੀਕੇ ਉਲਟਾ ਫੰਦਾ ਆਪਾਂ ਜਿਹੜਾ ਉਣ ਲਾਂਗੇ, ਧਾਗਾ ਪਿੱਛੇ ਕਰਕੇ ਸਿੱਧਾ ਫੰਦਾ ਖਾਲੀ ਉਤਾਰਾਂਗੇ। ਫਿਰ ਉਲਟਾ ਫੰਦਾ ਉਣ ਲਿਆ, ਸਿੱਧਾ ਫੰਦਾ ਖਾਲੀ ਉਤਾਰਿਆ। ਇਸ ਤਰੀਕੇ ਆਪਾਂ ਇਹ 7ਵੀਂ ਸਿਲਾਈ ਜਿਹੜੀ ਕੰਪਲੀਟ ਕਰ ਲਾਂਗੇ। ਜਦੋਂ ਫਲੀ ਵਾਲੇ ਫੰਦੇ ਤੇ ਆਵਾਂਗੇ, ਉਹ ਫੰਦੇ ਆਪਾਂ ਫਿਰ ਤਿੰਨ ਦਾ ਇੱਕ ਕਰਾਂਗੇ। 7 ਸਿਲਾਈਆਂ ਚੜ ਗਈਆਂ। 5 ਸਿਲਾਈਆਂ ਆਪਾਂ ਉਸ ਤਰ੍ਹਾਂ ਚੜਾਈਆਂ, 2 ਸਿਲਾਈਆਂ ਜਿੱਦਾਂ ਇੱਕ ਫੰਦਾ ਉਤਾਰ ਕੇ ਇੱਕ ਚੜਾ ਕੇ ਬਣਾਈਆਂ ਵਾ। ਆ ਵਿੱਚੋਂ ਵੇਖੋ ਆਪਣੀ ਕਿੰਨੀ ਸੋਹਣੀ ਫਲੀ ਬਣੀ ਹੈ। ਜਦੋਂ ਸੀ ਬਣ ਗਿਆ ਗਲਾ, ਉਦੋਂ ਤੁਸੀਂ ਵੇਖਿਓ ਕਿੰਨਾ ਪਿਆਰਾ ਗਲਾ ਬਣਦਾ ਵਾ। ਹੁਣ ਆਪਾਂ ਇਹਨੂੰ ਸੂਈ ਨਾਲ ਬੰਦ ਕਰਾਂਗੇ। ਆ ਵੇਖੋ ਮੈਂ ਧਾਗਾ ਇਹਦੇ ਨਾਲ ਤੋੜ ਕੇ ਸੂਈ 'ਚ ਧਾਗਾ ਪਾ ਲਿਆ ਵਾ। ਹੁਣ ਇਹਨੂੰ ਧਿਆਨ ਨਾਲ ਵੇਖਿਓ। ਅੱਗੇ ਵੀ ਮੈਂ ਵੈਸੇ ਆਪਣੇ ਚੈਨਲ 'ਤੇ ਅਪਲੋਡ ਕੀਤੀ ਹੋਈ ਵੀਡੀਓ, ਪਰ ਮੈਂ ਦੁਬਾਰਾ ਤੁਹਾਨੂੰ ਦੱਸਦੀ ਹਾਂ ਪਏ ਗਲਾ ਕਿੱਦਾਂ ਬੰਦ ਕਰਾਂਗੇ। ਪਹਿਲਾਂ ਵੇਖੋ ਪਿੱਛੋਂ ਦੀ ਇੰਝ ਆਪਾਂ ਸੂਈ 'ਚ ਕੱਢਾਂਗੇ। ਇਹਨੂੰ ਨਾ ਆਪਾਂ ਜ਼ਿਆਦਾ ਕੱਸ ਕੇ ਬੰਦ ਕਰਨਾ ਵਾ, ਨਾ ਜ਼ਿਆਦਾ ਢਿੱਲਾ ਕਰਨਾ। ਆ ਵੇਖੋ ਇੰਝ ਉਤਾਰਤਾ ਫੰਦਾ। ਹੁਣ ਆਪਾਂ ਅਗਲੇ ਫੰਦੇ 'ਚੋਂ ਇਸ ਤਰ੍ਹਾਂ ਸੂਈ ਕੱਢਾਂਗੇ ਇੰਝ। ਆ ਵੇਖੋ ਇੰਝ ਹੋ ਗਿਆ। ਹੁਣ ਆ ਜਿਹੜਾ ਬੈਕ ਸਾਈਡ ਵਾਲਾ ਫੰਦਾ ਸੀ, ਉਹਨੂੰ ਇੰਝ ਲਿਆ, ਫਿਰ ਇਹਨੂੰ ਆਪਾਂ ਇੰਝ ਲਿਆ। ਹੁਣ ਫਿਰ ਅਗਲਾ ਫੰਦਾ ਸੀ ਜਿਹੜਾ ਵਾਲਾ ਸਿੱਧਾ, ਜਿਹੜਾ ਆਪਾਂ ਖਾਲੀ ਉਤਾਰਿਆ ਸੀ, ਨਾਲ ਆਪਾਂ ਆਹ ਵਾਲਾ ਫੰਦਾ ਅਗਲਾ ਲੈ ਲਿਆ। ਹੁਣ ਫਿਰ ਆ ਜਿਹੜਾ ਬੈਕ ਸਾਈਡ ਤੋਂ ਫੰਦਾ ਲਾ ਚੁੱਕਾਂਗੇ, ਨਾਲ ਆ ਫੰਦਾ ਲੈ ਲਾਂਗੇ ਆਪਾਂ। ਹੁਣ ਵੇਖੋ ਆ ਆਪਣਾ ਅਗਲਾ ਫੰਦਾ, ਨਾਲ ਹੀ ਆਪਾਂ ਅਗਲੇ ਇਸ ਫੰਦੇ 'ਚੋਂ ਸੂਈ ਕੱਢ ਲਈ। ਇਸ ਤਰੀਕੇ ਆਪਣਾ ਗਲਾ ਬਹੁਤ ਪਿਆਰਾ ਜਿਹੜਾ ਬੰਦ ਹੋਊਗਾ। ਇਸ ਤਰੀਕੇ ਆਪਾਂ ਜਿਹੜਾ ਬੰਦ ਕਰਦੇ ਜਾਵਾਂਗੇ। ਹੁਣ ਮੈਂ ਇੱਥੋਂ ਫਲੀ ਤੱਕ ਆਣ ਕੇ ਇਸ ਤੋਂ ਅੱਗੇ ਤੁਹਾਨੂੰ ਦਿਖਾਉਣੀ ਹੈ।
ਹੁਣ ਆਪਣੇ ਆ ਇੱਥੇ ਫਲੀ ਵਾਲੇ ਫੰਦੇ ਆ ਗਏ ਆ ਵੇਖੋ। ਹੁਣ ਇਹਨਾਂ ਨੂੰ ਫੇਰ ਆਪਾਂ ਇਸ ਤਰ੍ਹਾਂ ਕਰ ਲਾਂਗੇ, ਆ ਫੰਦੇ ਨੂੰ ਅੱਗੇ ਕਰ ਲਾਂਗੇ ਕਿਉਂਕਿ ਆਪਾਂ ਇੱਥੋਂ ਹੁਣ ਘਟਾਉਣੇ ਆ। ਹੁਣ ਜਿਵੇਂ ਆਪਾਂ ਸਿੱਧਾ ਫੰਦਾ ਪਾਉਣੇ ਆ, ਇਹ ਆਪਾਂ 3 ਫੰਦਿਆਂ ਨੂੰ ਹੀ ਪਾਵਾਂਗੇ ਸੂਈ 'ਚ। ਆ ਵੇਖੋ ਤੁਹਾਨੂੰ ਮੈਂ ਲਾਗੇ ਕਰਕੇ ਵਿਖਾਉਣੀ ਆ। ਇੰਚ इस तरीके अपना यह गला जोड़ा यदी शेप आ गई। हुण मैं सारा गला बंद करके फिर इस तो अगे तुहानूं दिखाउणी है। आ वेखो हुण मैं सारे फंदे बंद कर लिए। हुण इहनूं आपां इन्हां दो नूं जोड़ांगे, इहनूं सी के जोड़ के फिर मैं तुहानूं दिखाउणी है कि गला किस तरह का बनिया। इहदे विच अपना सिर्फ इन्ना जोड़ आऊगा गले दे विच। इहनूं आपां हुण पहलां इहनूं सी लैणे गले नूं। ਇਹਨੂੰ ਤੁਸੀਂ बड़े ਐ ਬਰੀਕ ਟਾਂਕਿਆਂ ਨਾਲ ਸੀਵਾਂਗੇ ਆਪਾਂ। ਜਿਹੜਾ ਆਪਾਂ 4 ਸਲਾਈਆਂ ਤੇ ਗਲਾ ਬਣਾਉਣੇ ਉਹਦੇ ਵਿੱਚ ਆਪਣਾ ਆ ਜੋੜ ਨਹੀਂ ਆਉਂਦਾ, ਪਰ ਉਹ 4 ਸਲਾਈਆਂ ਤੇ ਬਣਾਉਣਾ ਬਹੁਤ ਔਖਾ ਪੈਂਦਾ ਗਲਾ। 2 ਸਲਾਈਆਂ ਦੇ ਵਿੱਚ ਇੰਨਾ ਕੁ ਜੋੜ ਹੁੰਦਾ ਵਾ, ਇੱਕ ਸਾਈਡ ਤੇ ਹੀ ਜੋੜ ਰਹਿ ਜਾਣਾ ਤੇ ਇਹ ਜਿਹੜਾ ਵਾ ਬਣ ਛੇਤੀ ਜਾਂਦਾ ਗਲਾ। ਹੁਣ ਅੱਗੇ मैं आ मोढा मैं सूई सिलाई नाल बंद किया। हुण इनू भी मैं सिलाई नाल बंद कर दूंगी। सूई नाल बंद करन दा अगे मैं तुहानूं दस्सिया आ वा। हुण आ सिलाई नाल आपां किस तरह बंद करांगे, इस तरह एक फंदा अगली सिलाई दा, एक पिछली सिलाई दा, 2 दा 1 करता, इनू इहदे उत्तों दी इंज उल्टाता, फिर एक अगला फंदा एक पिछला। इस तरीके आप सिलाई नाल बंद करांगे मोढे। वेखो अपना कितना प्यारा गला बन के तैयार होया वा। वेखण च गला छोटा जिहा लगदा है, पर जदों आपां पावांगे आसानी नाल बहुत वधिया तरीके नाल गला ਜਿਹੜਾ ਆਪਾਂ ਨੂੰ ਪੈ ਜਾਣਾ ਵਾ। ਇਹ ਗਲੇ ਦੀ ਇਹੀ ਖਾਸੀਅਤ ਹੈ ਕਿ ਵੇਖਣ 'ਚ ਛੋਟਾ ਜਿਹਾ ਲੱਗਦਾ ਵਾ, ਪਾਉਣ 'ਚ ਬੜਾ ਆਸਾਨੀ ਨਾਲ ਗਲਾ ਪੈ ਜਾਊਗਾ। ਤੇ ਸ਼ੇਪ ਵੇਖੋ ਇਹਦੀ ਕਿੰਨੀ ਪਿਆਰੀ ਬਣ ਕੇ ਜਿਹੜੀ ਤਿਆਰ ਹੋਈ ਆ। ਇਸ ਤਰੀਕੇ ਤੁਸੀਂ ਵੀ ਗਲਾ ਬਣਾਓ। ਵੀ ਗਲਾ ਜਿਹੜਾ ਬਣਾਉਣਾ ਵਾ ਇਸ ਤਰੀਕੇ ਬਣਾਓ। 2 ਸਲਾਈਆਂ ਨਾਲ ਬਣਾਉਣਾ ਜਿਹੜਾ ਇੰਨਾ ਕੁ ਜੋੜ ਜਿਹੜਾ ਉਹ ਦਿਖਦਾ ਵੀ ਨਹੀਂ ਹੈ ਕਿ ਆਪਾਂ ਆਹ ਜੋੜ ਪਾਇਆ ਵਾ, ਤੇ ਪਰ 2 ਸਲਾਈਆਂ ਨਾਲ ਬਣਾਉਣ 'ਚ ਬਹੁਤ ਆਸਾਨ ਤਰੀਕੇ ਨਾਲ ਆਪਣਾ ਜਿਹੜਾ ਬਣ ਕੇ ਤਿਆਰ ਹੋ ਗਿਆ ਵਾ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ, ਤਾਂ ਕਿ ਮੈਂ ਇਸ ਤਰ੍ਹਾਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੀ ਰਹਾਂ। ਹੁਣ ਮੈਂ ਆਪਣੀ ਅਗਲੀ ਵੀਡੀਓ ਦੇ ਵਿੱਚ ਇਹਦੇ ਮੋਢੇ ਬਣਾਉਣੇ ਤੁਹਾਨੂੰ ਦੱਸੂਗੀ।